हाँ जी, सत श्री अकाल दोस्तों, तुसी देख रहे हो अपने यूट्यूब चैनल दिलजोत परमार। दोस्तों आज दी वीडियो च असीं लै के आए हां 11th क्लास का दूजा पेपर, जो मैं तुहानू कह रहा सीगा। ठीक है, पहला आपां अपलोड किया हो जरूर जाके देखियो, मेरे हिसाब नाल ज़्यादातर उही आऊगा। ठीक है, क्योंकि इहदे विच सिलेबस बहुत ज़्यादा अलग आ। ठीक है, माइयां भी आईया हुई विच, की कहिंदे आ, बोलियां भी आईया हुई लंबियां। सो इस करके मैं इहनू थोड़ा जिहा उह कर रहा सी, बट तुसी कह रहे सी लियाओ लियाओ, फिर मैं कहा लिया ही दिंदे आ। थोड़े मोटे क्वेश्चन जे तुसी इहदे च बस पढ़ सकदे हो। जिवें पहला शुरू करते हैं, शुरू च पहला 80 नंबर का पेपर होगा, बिना किसी टाइम के थोड़े खराब किए आप जल्दी जल्दी करते हैं सारा कुछ। सो पहला है जी, हीरी हरियाणी मालन घोड़ी में भागा भरिया किसू क्या। ठीक है, किनू क्या होया वा, विआह वाले मुंडे नू। ठीक है, सो विआह वाले मुंडे नू। ठीक है, ये तो तुसी लिख ही लोगे, आई नो। सो हुण करते हैं जी नैक्सट, नील कमल कहानी के मुख पात्र किहड़े आ। सौदागर, तो मैं आह कहना चाहूँगा नील कमल, सॉरी परीख था कर लो दो, या फिर तुसी कर लो मिथ कथा, इन्हें दोनों चो एक आई जानी है। ठीक है, इन्हें दोनों दोनों चो चक्कण के थोड़े सारे जाने। ठीक है, भावें प्रहलाद भगत कर लो, नल ते दमयंती कर लो, या फिर परी कथावां चो नील कमल कर लो, या फिर सबज परी कर लो। ठीक है, सो इन चारों चो दो आनियाँ ही आनियाँ। ठीक है, सो नैक्सट देखते हैं। नैक्सट हैगा जी अपना केड़ा कैरी, ए यार टप्पा आ, टप्पा आपां नूं है नहीं गा, सो इस करके आपां करांगे नहीं। ठीक है, नैक्सट आजूगा जी, किहड़े चुबारे सुहाग विच धी किस नाल किस लई तरला कर लिया। ठीक है, किस गल लई, मतलब व्याह, अपने व्याह करन लई तरला कर लिया। ठीक है, व्याह करन लई, ठीक है, उसका व्याह करन लई। ठीक है, नैक्सट आजूगा जी, अकाउंट शब्द का पंजाबी रूप की आ, हिसाब जां फिर लेखा। यार वो च लैन भी सीगी ना किन्नी वड्डी बैंक वाली, वो जिहड़ा आपां पिछला पेपर कीता सी, ये च है नहीं गी, तां मैनूं थोड़ा जिहा शक हो रहा सी, तां मैं लै के नहीं आ रहा सी, बट तुसीं कह रहे सी लैके आओ लैके आओ, फिर मैं ले ही आया वा। सो ये च देखो नैक्सट हैगा जी, लासा दी चक्की चक्की कथा विच बुढ़े नूं, बुढ़े ने बंदे नूं की क्या, किहड़े काम ला दिता। ठीक है, चक्की चलाउण दे, चक्की चलाउण दे काम ला दिता। ठीक है, नैक्सट आजूगा जी अपना टप्पा, टप्पा आपा करांगे नहीं। ठीक है, सो नैक्सट हैगा जी अपना गलैक्सी, गलैक्सी शब्द का पंजाबी रूप की आ। ठीक है, की आ, आकाश गंगा। ठीक है, आकाश, आकाश या स्पैलिंग गलत हो गए, आकाश एवें पऊगा, अ काश गंगा। नैक्सट देख लेंगे, नैक्सट हैगा जी, डैश करो नाम जपो वंड छको सूत्र पूरी करो, की होगा, किरत करो। सो फर्स्ट आजूगा किरत करो, किरत करो नाम जपो वंड छको। ठीक है, नैक्सट आजूगा जी, आसमान नू डैश लगाउणियां, मुहावरे नू पूरा करो, की होगा जी, टांकियां लाउणियां, टांकियां लाउणियां। ठीक है, नैक्सट करते हैं जी अपना, नैक्सट आजूगा जी, विआह दे दिनां विच मुंडे दे घर इस्त्रियां वल्लों गाए जाते गीत नूं सुहाग कहिंदे आ, नहीं जी गलत। ठीक है, सो सुहाग नहीं कहिंदे, घोड़ियां कहिंदे आ, कुड़ी दे जदों विआह हुंदा उदों गाउंदे आ जी सुहाग। नैक्सट आजूगा जी अपना डेमोक्रेसी शब्द का संबंध राजनीतिक शास्त्र नाल। ठीक है, सही आ जी इहदा आंसर। नैक्सट आजूगा जी, ठीक है जी, उस तो बाद आजूगा जी, लालसा की चक्की विच कथा विच बंदे दा सुभाअ हसमुख सी, नहीं सी लालची सीगा, सो इहदा आंसर हैगा गलत। नैक्सट आजू, ऊंट दे मूँह च पानी देना, ये बिल्कुल गलत मुहावरा वा, सो इहदा आंसर गलत आ। इहदा की आ, ऊंट दे मूँह विच जीरा देना, मतलब बहुत खाण वाले नूं घट देना। ठीक है, नैक्सट आजू, लंबियां बोलियां समूहिक, इहदा आपां करना ही नहीं, लंबियां बोलियां है ही नहीं। नैक्सट आजूगा जी, हेठ लिखे विचों प्रश्न सही उत्तर चोण करो। ठीक है, सट्ठी दे चौल खवाने मुहावरे दा सही अर्थ की आ। ठीक है, चाड़ चंब करनी। नैक्सट आजूगा जी, सबज परी लोक कथा केड़ी वनगी दी कथा। ठीक है, केड़ी आ सबज परी, परी कथा। सो नैक्सट आजूगा जी, तारा तारा विच बोली, ये भी माइया चो आईया हुई। ठीक है, माइया चो आईया, ये भी नहीं आप करांगे, बट जेठ ने दित्तियां सीगियां गाला। ठीक है, नैक्सट आजूगा जी अपना, ऑटोमैटिक शब्द का सही अर्थ की है। ठीक है, स्वै चलित। ठीक है, नैक्सट आजूगा जी, आप स्वै चलित बोले नहीं कभी, ऑटोमैटिक ही बोलते हैं। नैक्सट आजूगा जी, शब्दों के अर्थ जानने लिए किस की वरतों करते हैं, आप किस की वरतों करते हैं, डिक्शनरी नहीं, असी तो करते हैं जी गूगल ट्रांसलेट की। नैक्सट आ जाता जी, किसी दो शब्दों के उत्तर दो। ठीक है, उत्तर दो। ठीक है, दो प्रश्न दे, पहला हैगा जी यदा आप करांगे नहीं, फर्स्ट हैगा जी माइया तो। ठीक है, ये आप करांगे नहीं, मैं थानू ये इंपोर्टेंट क्वेश्चन दस दूंगा। ठीक है, तुसी वो जरूर याद कर लियो, पेपर दे टाइम थानू वो जरूर आ सकदा है। एक तो आ इंपोर्टेंट आ, हीरे नी मिलन घोड़ी विच मुंडे दे जम्मन ते किनू किनू केड़े केड़े तोहफे दिते गए। ठीक है,
ਆਪਾਂ ਨੂੰ ਐਤਕੀ ਕਿਹੜੇ ਕਿਹੜੇ ਆ? ਆਪਾਂ ਨੂੰ ਹੈਗੇ ਆ ਜੀ ਸੁਹਾਗ, ਘੋੜੀਆਂ, ਠੀਕ ਹੈ, ਅਤੇ ਸਿੱਠਣੀਆਂ, ਬਸ ਇਹ ਤਿੰਨ ਚੀਜ਼ਾਂ ਨੇ। ਸੋ ਨੈਕਸਟ ਆਜੂਗਾ ਜੀ ਸਾਡਾ ਚਿੜੀਆਂ ਦਾ ਚੰਬਾ ਸੁਹਾਗ ਵਿੱਚ ਧੀ ਬਾਵਲ ਧੀ ਵੱਲੋਂ ਵਾਰਤਾਲਾਪ, ਠੀਕ ਹੈ। ਸੋ ਚਿੜੀਆਂ ਦਾ ਚੰਬਾ ਸੁਹਾਗ ਵਿੱਚ ਧੀ ਬਾਵਲ ਵੱਲੋਂ ਵਾਰਤਾਲਾਪ ਨੂੰ ਵਾਰਤਕ ਕਰਨਾ। ਫਿਰ ਉਸ ਤੋਂ ਬਾਅਦ ਹੈਗਾ ਜੀ ਸਿੱਠਣੀਆਂ ਵਿੱਚ ਖਾਣ ਪੀਣ ਸੰਬੰਧੀ ਮਖੌਲ ਕੀਤਾ ਜਾਂਦਾ ਹੈ। ਅਜਿਹੀ ਕਿਹੜੀ ਇੱਕ ਸਿੱਠਣੀ ਆ, ਉਹਦੀ ਉਦਾਹਰਨ ਦੇਣੀ ਆ। ਚਲੋ ਕਰਦੇ ਹਾਂ ਇਹ ਚਾਰੋਂ ਕੁਸ਼ਚਨ, ਮਤਲਬ ਚਾਰੋਂ ਨਹੀਂ ਤਿੰਨ ਕੁਸ਼ਚਨ, ਅਤੇ ਇੰਪੋਰਟੈਂਟ ਕੁਸ਼ਚਨ ਵੀ ਮੈਂ ਤੁਹਾਨੂੰ ਤਿੰਨਾਂ ਦੇ ਦੱਸ ਦਿੰਦਾ। ਪਹਿਲਾ ਸੀਗਾ ਜੀ ਆਹ ਵਾਲਾ, ਮੁੰਡੇ ਦੇ ਜੰਮਣ ਉੱਤੇ 5 ਰੁਪਏ ਉਸ ਨੂੰ ਪਾਲਣ ਅਤੇ ਖਿਡਾਉਣ ਵਾਲੀਆਂ ਦਾਈਆਂ ਅਤੇ ਮਾਈਆਂ ਨੂੰ ਦਿੱਤੇ ਸੀਗੇ, ਠੀਕ ਹੈ, ਅਤੇ ਭੈਣਾਂ ਨੂੰ ਰੇਸ਼ਮ ਦੇ ਤਿਉਰ ਦਿੱਤੇ ਸੀਗੇ। ਬਹੁਤ ਸੌਖਾ, ਹੁਣ ਕਰਦੇ ਹਾਂ ਨੈਕਸਟ। ਨੈਕਸਟ ਸੀਗਾ ਜੀ ਆਹ ਵਾਰਤਾਲਾਪ ਵਾਲਾ ਕੁਸ਼ਚਨ, ਹੁਣ ਇਹਦੇ ਆਂਸਰ ਦੇਖਦੇ ਹਾਂ। ਇਹਦਾ ਆਂਸਰ ਹੈਗਾ ਜੀ ਧੀ ਆਪਣੇ ਬਾਬਲ ਮਾਂ ਨੂੰ ਕਹਿੰਦੀ ਹੈ ਕਿ ਉਸਦੇ ਘਰ ਵਿੱਚ ਉਹਨਾਂ ਦਾ ਡੋਰਾ ਚਿੜੀਆਂ ਦਾ ਝਰਮਟ ਵਾਂਗ ਹੈ, ਜੋ ਕਿ ਆਥਰ ਉੱਡ ਜਾਵੇਗਾ, ਠੀਕ ਹੈ, ਪਤਾ ਨਹੀਂ ਕਿਹੜੇ ਦੇਸ਼ ਚਲਾ ਜਾਵੇਗਾ ਵਿਆਹ ਪਿੱਛੋਂ ਡੋਲੇ ਦੀ, ਠੀਕ ਹੈ। ਸੋ ਇਹ ਤੁਸੀਂ ਸਾਰਾ ਪੜ੍ਹ ਲਿਓ, ਠੀਕ ਹੈ, ਆਪਾਂ ਇੰਨਾ ਟਾਈਮ ਨਹੀਂ ਬਰਬਾਦ ਕਰਦੇ। ਅਤੇ ਆਹ ਦੇਖ ਲਓ ਲਾਸਟ 'ਤੇ ਆਹ ਵਾ, ਇਹ ਬਹੁਤ ਵੱਡਾ ਵਾ। ਹੁਣ ਕਰਦੇ ਹਾਂ ਨੈਕਸਟ। ਨੈਕਸਟ ਸੀਗਾ ਜੀ ਆਪਣਾ ਆਹ ਵਾਲਾ ਕੁਸ਼ਚਨ ਕਿ ਖਾਣ ਪੀਣ ਸੰਬੰਧੀ ਸਿੱਠਣੀਆਂ, ਸਿੱਠਣੀਆਂ ਵਿੱਚ ਲਾੜੇ ਅਤੇ ਜਵਾਈਆਂ ਦੇ ਘਰੋਂ ਭੁੱਖੇ ਹੋਣ 'ਤੇ ਇੰਜ ਜੰਝ ਵਿੱਚ ਬਹੁਤ ਖਾਣ ਦੀਆਂ ਰੁਚੀਆਂ ਵਿਅੰਗ ਕੀਤਾ ਹੁੰਦਾ ਹੈ। ਉਦਾਹਰਨ, ਥੋੜ੍ਹਾ ਥੋੜ੍ਹਾ ਖਾਇਓ ਜੀ, ਗਲੀਆਂ ਨਾ ਤਕਾਇਓ ਜੀ, ਠੀਕ ਹੈ। ਸੋ ਹੁਣ ਕਰਦੇ ਹਾਂ ਜੀ ਇਹਦੇ ਇੰਪੋਰਟੈਂਟ ਕੁਸ਼ਚਨ ਸਾਰਿਆਂ ਦੇ, ਪਹਿਲਾਂ ਵੀ ਬਹੁਤ ਇੰਪੋਰਟੈਂਟ ਕੁਸ਼ਚਨ ਹੈ, ਤੁਹਾਡਾ ਪੈ ਸਕਦਾ ਵਾ, ਠੀਕ ਹੈ। ਦੂਸਰਾ ਤਾਂ ਬਹੁਤ ਸੌਖਾ ਹੈ ਤਾਂ ਤੁਸੀਂ ਐਂ ਕਰ ਲਉਂਗੇ, ਤੀਸਰਾ ਵੀ ਬਹੁਤ ਸੌਖਾ ਵਾ, ਠੀਕ ਹੈ, ਚੌਥਾ ਵੀ ਬਹੁਤ ਸੌਖਾ ਹੈ ਤਾਂ ਤੁਸੀਂ ਆਪ ਹੀ ਕਰ ਲਉਂਗੇ, ਠੀਕ ਹੈ। ਸੋ ਨੈਕਸਟ ਮੈਂ ਦੱਸ ਦਿੰਦਾ, ਸੱਤਵਾਂ ਥੋੜ੍ਹਾ ਜਿਹਾ ਹੈਗਾ ਵਾ, ਠੀਕ ਹੈ, ਅਤੇ ਅੱਠਵਾਂ ਵੀ ਹੈਗਾ ਵਾ, ਇਹ ਬਹੁਤ ਸੌਖਾ, ਠੀਕ ਹੈ, ਇੱਕ ਵਾਰ ਪੜ੍ਹੂੰਗੇ ਤੁਹਾਨੂੰ ਸਾਰਾ ਯਾਦ ਹੋ ਜੂਗਾ। ਅੱਸੂ ਦਾ ਮਹੀਨਾ ਤਾਂ ਬਹੁਤ ਉਹ ਆ, ਕੀ ਕਹਿੰਦੇ ਆ, ਘੋੜੀਆਂ 'ਚ ਹੁਣ ਇੰਪੋਰਟੈਂਟ ਦੇਖ ਲਓ, ਠੀਕ ਹੈ, ਹਰਿਆ ਨੀ ਮਾਲਨ ਦੂਸਰਾ ਵਾਲਾ ਬਹੁਤ ਇੰਪੋਰਟੈਂਟ ਆ, ਠੀਕ ਹੈ, ਅਤੇ ਪੰਜਵਾਂ ਇੰਪੋਰਟੈਂਟ ਹੈ, ਠੀਕ ਹੈ, ਅਤੇ ਬਾਕੀ ਇਹ ਪਾੜ ਲਿਓ ਯਾਰ, ਬਹੁਤ ਸੌਖੇ ਆ, ਐਂ ਯਾਦ ਹੋ ਜਾਂਦੇ ਆ ਮੇਰੇ ਹਿਸਾਬ ਨਾਲ ਤਾਂ ਸਾਰੇ, ਠੀਕ ਹੈ। ਵਿਆਹ ਵਾਲੇ ਮੁੰਡੇ ਦੇ 11ਵਾਂ, ਠੀਕ ਹੈ, ਅਤੇ ਆਹ ਕੀ ਕਹਿੰਦੇ 14ਵਾਂ ਕੁਸ਼ਚਨ, ਬਹੁਤ ਸੌਖੇ ਸੌਖੇ ਆ, ਠੀਕ ਹੈ। ਸੋ ਦੋਸਤੋ ਉਸ ਆਪਾਂ ਨੂੰ 8 ਨੰਬਰ ਮਿਲ ਜਾਣਗੇ 2 ਕੁਸ਼ਚਨ ਕਰਕੇ, ਫਿਰ ਆਜੂਗਾ ਜੀ ਆਪਣੇ ਕੋਲ ਸਾਰ ਕਰਨਾ ਵਾ। ਸੋ ਦੋਸਤੋ ਆਪਾਂ ਨੂੰ ਸਾਰ ਕਿਹੜੇ ਕਿਹੜੇ 'ਚ ਆਉਣਾ? ਇੱਕ ਮਿੱਥ ਕਥਾ ਤੋਂ, ਪਰੀ ਕਥਾ ਤੋਂ, ਠੀਕ ਹੈ, ਅਤੇ ਲਾ ਕੀ ਕਹਿੰਦੇ ਆ ਨੀਤੀ ਕਥਾ ਤੋਂ, ਠੀਕ ਹੈ। ਸੋ ਇਹ ਦੋਨੋਂ ਯਾਰ ਉਹ 'ਚ ਹੀ ਆ ਗਏ, ਕੀ ਕਹਿੰਦੇ ਆ, ਮਿੱਥ ਕਥਾ ਤੋਂ ਆਪਾਂ ਨੂੰ ਅਲੱਗ ਅਲੱਗ ਜਾਣਿਆ। ਮੈਂ ਤਾਂ ਕਹਿੰਦਾ ਬਸ ਪਰੀ ਕਥਾ ਅਤੇ ਮਿੱਥ ਕਥਾ ਕਰੋ, ਅਤੇ ਜਿਹੜਾ ਪੂਰਨ ਭਗਤ ਆ ਇਹ ਤੁਹਾਡੀ ਬੁੱਕਾਂ 'ਚ ਦਿੱਤਾ ਹੋਇਆ, ਇਹ ਤੁਸੀਂ ਕਰ ਲੂੰਗੇ, ਆਈ ਨੋ, ਠੀਕ ਹੈ। ਸੋ ਮੈਂ ਤੁਹਾਨੂੰ ਮੇਨ ਪੁਆਇੰਟ ਦੱਸ ਦੂੰਗਾ ਕੀ ਆ, ਅਤੇ ਨਲ ਅਤੇ ਦਮੰਤੀ, ਠੀਕ ਹੈ, ਚਾਰਾਂ ਦੇ ਮੈਂ ਤੁਹਾਨੂੰ ਮੇਨ ਪੁਆਇੰਟ ਦੱਸਦਾ ਹੁਣੀ, ਠੀਕ ਹੈ। ਮੈਂ ਤਾਂ ਉਹ ਕਹਿਤਾ, ਮੈਨੂੰ ਲੱਗਾ ਪਹਿਲਾ ਅਤੇ ਪੂਰਨ ਭਗਤ ਇੱਕੋ ਹੀ ਲੱਗੇ, ਪਰ ਉਹ ਪੂਰਨ ਭਗਤ ਸੀ, ਉਹ ਦੰਤ ਕਥਾਵਾਂ 'ਚੋਂ ਸੀਗਾ ਯਾਰ, ਉਹ ਤਾਂ ਹੈ ਹੀ ਨਹੀਂ ਆਪਾਂ ਨੂੰ ਇਸ ਵਾਰ, ਠੀਕ ਹੈ। ਹੁਣ ਮੈਂ ਤੁਹਾਨੂੰ ਇਹਨਾਂ ਦੇ ਦੱਸ ਦਿੰਦਾ, ਪਰੀ ਅਤੇ ਮਿੱਥ ਕਥਾਵਾਂ ਦੇ ਸੌਖੇ ਤਰੀਕੇ ਨਾਲ, ਠੀਕ ਹੈ। ਜਿਵੇਂ ਮੈਂ ਮੇਨ ਪੁਆਇੰਟ ਟਿੱਕ ਲਾਏ ਹੋਏ, ਜਿਵੇਂ ਉਹ 2 ਭਰਾ ਸੀਗੇ ਹਰਨਾਕਸ਼ ਅਤੇ ਭਰਾ, ਕੇ ਬੇਗੁੰਡ 'ਚ ਰਹਿੰਦੇ ਸੀ, ਇਹਨੂੰ ਸ਼ਰਾਪ ਮਿਲਿਆ, ਇਹਨੂੰ ਕੱਢਤਾ, ਇਹਦੇ ਵਾਰ ਯਾਦ ਕਰ ਲਿਓ, ਠੀਕ ਆ। 5 ਜਿਹੜੇ ਹੈਗੇ ਆ, ਬਸ ਇਹ ਆ ਕਿ ਉਹ ਆਪਣੇ ਸ਼ਕਤੀਸ਼ਾਲੀ ਮੰਨਦਾ ਸੀਗਾ, ਜਿਹੜੇ ਜਿਹੜੇ ਮੈਂ ਪੁਆਇੰਟ ਲਾਏ ਹੋਏ ਨੀਚੇ ਉਹ ਵਾਲੇ ਮੇਨ ਪੁਆਇੰਟ ਆ, ਤੁਸੀਂ ਵੀ ਉਹ ਲਾ ਲਿਓ, ਠੀਕ ਹੈ, ਅਤੇ ਫਿਰ ਐਂਡ 'ਚ ਮਾਰ ਦਿੰਦਾ, ਤੁਹਾਨੂੰ ਪਤਾ ਹੀ ਆ, ਇਹਦੀ ਇੱਕ ਵਾਰ ਸਟੋਰੀ ਦੇਖ ਲਿਓ, ਠੀਕ ਹੈ, ਬਹੁਤ ਸੌਖੀ ਤੁਹਾਨੂੰ ਯਾਦ ਹੋ ਜੂ। ਨਲ ਅਤੇ ਦਮੰਤੀ ਕੀ ਹੁੰਦਾ ਇਹ 'ਚ? ਬਸ ਇੱਕ 'ਚ ਇੱਕ ਰਾਜਾ ਹੁੰਦਾ ਵਾ, ਇੱਕ ਰਾਣੀ ਜੀ ਹੁੰਦੀ ਆ, ਉਹ ਜੂਏ ਦੀ ਯਾਦ ਲਾ ਜਾਂਦੀ ਹੈ ਰਾਜੇ ਨੂੰ, ਠੀਕ ਹੈ, ਫਿਰ ਉਹ ਸਾਰਾ ਕੁਛ ਹਾਰ ਜਾਂਦਾ ਵਾ ਆਪਣਾ, ਫਿਰ ਉਹ ਕਿਸੇ ਰਾਜੇ ਦੇ ਨੌਕਰੀ ਕਰਨ ਲੱਗ ਜਾਂਦਾ ਘੋੜੇ ਦੀ, ਠੀਕ ਹੈ, ਅਤੇ ਫਿਰ ਇਹਨਾਂ ਦਾ ਵਿਆਹ ਹੋ, ਮਤਲਬ ਵਾਪਸ ਮਿਲ ਜਾਂਦੇ ਆ ਇਹ, ਫਿਰ ਇਹਨਾਂ ਨੂੰ ਆਪਣਾ ਰਾਜ ਮਿਲ ਜਾਂਦਾ, ਠੀਕ ਹੈ। ਸੋ ਇਹ ਆ ਇਹਦੀ ਸਟੋਰੀ, ਇੱਕ ਵਾਰ ਪੜ੍ਹ ਲਿਓ, ਬਹੁਤ ਸੌਖਾ ਯਾਦ ਹੋ ਜੂਗਾ। ਅਤੇ ਨੈਕਸਟ ਆ ਜੂ ਆਪਣੀ ਪਰੀਖਾਵਾਂ, ਪਰੀਖਾਵਾਂ 'ਚੋਂ ਨੀਲਕਮਲ, ਨੀਲਕਮਲ ਕਾਹਦਾ? ਇਹ ਸੌਦਾਗਰ ਅਤੇ ਉਹਦੀ ਪਤਨੀ ਵਾਲੀ ਆ, ਜਿਵੇਂ ਪਹਿਲਾਂ 2 ਫੱਫੇ ਕੁੱਟਣੀਆਂ ਭੇਜੀਆਂ ਸੀਗੀਆਂ, ਫਿਰ 2 ਠੱਗ ਭੇਜੇ ਸੀਗੇ, ਠੀਕ ਹੈ, ਫਿਰ ਉਹ ਆਪ ਹੀ ਚਲੇ ਗਏ ਸੀਗੇ ਉਹਨੂੰ ਲੈਣ ਨੂੰ, ਠੀਕ ਹੈ, ਉਹੀ ਆ ਕਿ ਤੈਨੂੰ ਕੁਛ ਹੋ ਗਿਆ, ਛੁਰੀ ਕਾਲੇ ਰੰਗ ਦੀ ਹੋ ਜੂਗੀ ਐਵੇਂ, ਠੀਕ ਹੈ। ਸੋ ਇੱਕ ਵਾਰ ਪੜ੍ਹ ਲਿਓ, ਠੀਕ ਹੈ, ਅਤੇ ਐਂਡ 'ਚ ਕੀ ਹੁੰਦਾ, ਦੂਜੇ ਦਿਨ ਸਵੇਰੇ ਆਪਣੇ ਘਰ ਲੈਣ ਲੱਗ ਜਾਂਦੇ ਆ, ਉਹੀ ਆ। ਅਤੇ ਫਿਰ ਸਬਜ਼ਪਰੀ ਕੀ ਆ? ਇੱਕ ਰਾਜਾ ਹੁੰਦਾ ਵਾ, ਉਹਦੇ 3 ਪੁੱਤਰ ਹੁੰਦੇ ਆ, ਠੀਕ ਹੈ, ਤੀਜਾ ਪੁੱਤਰ ਕੁਆਰਾ ਸੀ ਜਿਹਦਾ ਨਾਮ ਮੀਰਜ਼ਾਦਾ ਸੀ, ਠੀਕ ਆ, ਆਹੋ ਮੀਰਜ਼ਾਦਾ। ਇੱਕ ਕੁੜੀ ਸੀ ਸਬਜ਼ਪਰੀ ਸੀ ਉਹਦਾ ਨਾਂ, ਠੀਕ ਹੈ, ਪਰੀ ਸੀਗੀ, ਉਹ ਪਰੀ ਲੋਕ 'ਚ ਰਹਿੰਦੀ ਸੀਗੀ, ਉਹਨੂੰ ਲੈਣ ਲਈ ਉੱਧਰ ਚਲੇ ਗਿਆ, ਕਹਿੰਦੇ ਬਾਹਲੀ ਸੋਹਣੀ ਸੀਗੀ, ਬਾਹਲੀ ਸੋਹਣੀ ਸੀਗੀ। ਅਤੇ ਫਿਰ ਉਹ ਹਾਂ ਜਿਹੜੀ ਧੋਬਣ ਹੁੰਦੀ ਆ, ਉਹਨੂੰ ਪਤਾ ਨਹੀਂ ਕੀ ਕਰਦੀ ਆ ਸਬਜ਼ਪਰੀ ਨੂੰ, ਉਹ ਆਪ ਬਣ ਜਾਂਦੀ ਆ, ਬੰਦੇ ਨੂੰ ਯਾਰ ਪਛਾਣ ਨਹੀਂ ਆਉਂਦੀ ਪਰੀ ਅਤੇ ਇਨਸਾਨ ਦੀ, ਇਹ ਆ ਬਸ ਇਹਦੀ ਸਟੋਰੀ। ਅਤੇ ਫਿਰ ਐਂਡ ਕਹਿੰਦੀ, ਮੈਂ ਤੇਰੇ ਲਈ ਆਪਣਾ ਘਰ ਬਾਰ ਛੱਡਿਆ, ਤੂੰ ਮੈਨੂੰ ਪਛਾਣ ਨਹੀਂ ਸਕਿਆ, ਜਾ ਓਏ ਮੀਰਜ਼ਾਦਿਆ।
ਸੋ ਫੇ ਇੰਨਾ ਕੀ ਆ ਅਤੇ ਫਿਰ ਹੁਣ ਕਰਦੇ ਹਾਂ ਜੀ ਆਪਣਾ ਨੈਕਸਟ। ਸੋ ਜਿਵੇਂ ਤੁਸੀਂ ਦੇਖ ਸਕਦੇ ਹੋ ਇਮਾਨਦਾਰੀ ਦੀ ਅਨੋਖੀ ਮਿਸਾਲ 6ਵੀਂ ਹੈਗੀ ਹੈ ਆਪਣੀ, ਠੀਕ ਹੈ। ਤੁਹਾਨੂੰ ਮੈਂ ਬਸ ਇੱਕ ਕਿਹਾ ਸੀ ਨਾ ਰੋਜ਼ਾਨਾ ਅਜੀਤ ਲਿਖਣੇ ਆ ਬਸ ਤੁਸੀਂ, ਰੋਜ਼ਾਨਾ ਅਜੀਤ ਜਲੰਧਰ, ਠੀਕ ਹੈ। ਇਹ ਯਾਰ ਉਈ ਆ ਭੈਣ, ਹੋਰ ਕਰਦੇ ਹਾਂ ਜੀ ਇਹ ਸਾਰਾ ਕੁਛ। ਇਹ ਤੁਸੀਂ ਦੇਖ ਲਿਓ ਅਨੋਖੀ ਮਿਸਾਲ, ਬਸ ਇਹ 'ਚ ਮੇਨ ਪੁਆਇੰਟ ਯਾਦ ਕਰ ਲਿਓ ਕੀ ਆ। ਮੈਂ ਕੀ ਕਹਿੰਦੇ ਆ ਗੁਬਾਰੇ ਵੇਚਣ ਗਿਆ ਸੀਗਾ, ਐਵੇਂ ਮੈਨੂੰ ਕੋਈ ਬੰਦਾ ਮਿਲਿਆ। ਯਾਰ ਆਪ ਨਹੀਂ ਬਣਾ ਸਕਦੇ, ਆਪ ਸਾਲੇ ਸੌਖਾ ਬਣੂਗਾ। ਅਤੇ ਫਿਰ ਐਂਡ 'ਤੇ ਤੁਹਾਡਾ ਸ਼ੁਭਚਿੰਤਕ ਕਰਨਜੀਤ, ਪਿੰਡ ਗੱਗੜ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਠੀਕ ਹੈ। ਸੋ ਇੱਥੇ ਹੀ ਸੀਗਾ ਇਹ ਆਪਣਾ ਖਤਮ। ਹੁਣ ਦੇਖਦੇ ਹਾਂ ਜੀ ਲਾਇਬ੍ਰੇਰੀਆਂ, ਉਸ ਤੋਂ ਬਾਅਦ ਆ ਜੂਗੇ ਜੀ ਆਪਣੀ ਲਾਇਬ੍ਰੇਰੀ ਦੀ ਘਾਟਾਂ ਬਾਰੇ, ਠੀਕ ਹੈ। ਸੋ ਮੈਂ ਤਾਂ ਕਦੀ ਆਪਣੇ ਇੱਥੇ ਮੁਹੱਲੇ 'ਚ ਦੇਖੀ ਨਹੀਂ ਲਾਇਬ੍ਰੇਰੀ, ਨਾ ਕਿੱਥੇ ਦੇਖੀ ਆ। ਤੁਸੀਂ ਦੱਸਿਓ ਜੇ ਤੁਹਾਨੂੰ ਦੇਖੀ, ਅਤੇ ਇਹ ਸਾਰਾ ਤੁਸੀਂ ਪੜ੍ਹ ਲਿਓ, ਠੀਕ ਹੈ। ਅਤੇ ਇੱਥੇ ਵੀ ਪੜ੍ਹ ਲਿਓ ਕੀ ਆ ਇਹਦਾ ਮੇਨ ਮੇਨ ਪੁਆਇੰਟ, ਬਸ ਲਿਖ ਲਿਓ, ਫਿਰ ਬਾਕੀ ਆਪਣੇ ਵੱਲੋਂ ਬਣਾਇਓ, ਠੀਕ ਹੈ। ਅਤੇ ਐਂਡ 'ਤੇ ਕੀ ਆ ਇਹ ਪੜ੍ਹ ਲਿਓ ਆਪ ਜੀ ਦਾ ਵਿਸ਼ਵਾਸ ਪਾਤਰ ਵਗੈਰਾ। ਅਤੇ ਹੁਣ ਕਰਦੇ ਜੀ ਨੈਕਸਟ। ਅਤੇ ਨੈਕਸਟ ਹੈਗਾ ਜੀ ਬੇਦਖਲੀ ਨੂੰ ਨੋਟਿਸ ਲਿਖੋ ਜਾਂ ਫਿਰ ਧੀ ਦਾ ਜਨਮ ਮਨਾਉਣ ਲਈ ਸੱਦਾ ਪੱਤਾ ਲਿਖੋ। ਚਲੋ ਕਰੀਏ। ਸੋ ਇਤਸ਼ਾਰ ਕਿਵੇਂ ਹੋਗਾ, ਮੈਂ ਆਪਣੇ ਰਾਜਵਿੰਦਰ ਸਿੰਘ ਕਿਸੇ ਵੀ ਮੁੰਡੇ ਜਾਂ ਕੁੜੀ ਦਾ ਨਾਂ ਲਿਖ ਕੇ ਦੋ, ਠੀਕ ਆ, ਉਹਨੂੰ ਇੱਕ ਨੂੰ ਬਣਾ ਦੇਣਾ ਸਪੁੱਤਰ, ਇੱਕ ਨੂੰ ਬਣਾ ਦੇਣਾ ਨੂੰਹ, ਠੀਕ ਹੈ। ਫਿਰ ਕਹਿਣਾ ਮੇਰੇ ਕਹਿਣੇ ਤੋਂ ਬਾਹਰ ਨੇ, ਮੈਂ ਇਹਨਾਂ ਨੂੰ ਬਦਖਲ ਕਰਦਾ ਆਪਣੀ ਜਾਇਦਾਦ ਤੋਂ, ਅੱਜ ਤੋਂ ਮੇਰਾ ਇਹਨਾਂ ਨਾਲ ਕੋਈ ਲੈਣਾ ਦੇਣਾ ਨੀਗਾ, ਠੀਕ ਹੈ। ਆਪਣੀ ਕਰਨੀ ਦੇ ਆਪ ਖੁਦ ਜ਼ਿੰਮੇਵਾਰ ਹੋਣਗੇ। ਹਰਕੀਰਤ ਸਿੰਘ ਸਪੁੱਤਰ, ਫਿਰ ਆਪਣਾ ਦੱਸ ਦੇਣਾ ਕਿ ਮੈਂ ਕਿਹਦਾ ਸਪੁੱਤਰ ਹਾਂ। ਸਪੁੱਤਰ ਮੱਖਣ ਸਿੰਘ, ਪਿੰਡ ਅਤੇ ਡਾਕ ਬੈਮਣੀ ਵਾਲ, ਜੋ ਵੀ ਤੁਸੀਂ ਲਿਖਣਾ ਵਾ, ਜ਼ਿਲ੍ਹਾ ਲੁਧਿਆਣਾ ਲਿਖ ਦਿਉ, ਭਾਵੇਂ ਜੋ ਮਰਜ਼ੀ ਲਿਖੋ, ਠੀਕ ਹੈ। ਹੁਣ ਕਰਦੇ ਹਾਂ ਜੀ ਨੈਕਸਟ। ਨੈਕਸਟ ਆਜੂਗਾ ਜੀ ਆਪਣਾ ਧੀ ਦਾ ਜਨਮ ਮਨਾਉਣ ਲਈ, ਠੀਕ ਹੈ। ਕਿਸੇ ਵੀ ਘਰੇ ਕੁੜੀ ਜੰਮ ਦਿਉ, ਸਰਦਾਰਨੀ ਮਰਜਿੰਦਰ ਕੌਰ ਅਤੇ ਯਾਦਵਿੰਦਰ ਸਿੰਘ ਆਪ ਜੀ ਦੇ ਨੂੰ ਨਿਮਰਤਾ ਸਹਿਤ ਬੇਨਤੀ ਕਰਦੇ ਹਨ ਕਿ ਉਹ ਆਪਣੀ ਧੀ ਦਾ ਮਨਰੂਪ ਦਾ ਜਨਮ 28 ਨਵੰਬਰ ਜੰਨੇ ਨੂੰ ਵੀ ਤੁਸੀਂ ਮਨਾਉਣਾ, ਠੀਕ ਹੈ। ਜਦੋਂ ਡੇਟ ਹੋਊਗੀ ਪੇਪਰ ਦੀ ਉਦੋਂ ਲਿਖ ਦਿਓ। ਪਿੰਡ ਸਰਾਵਾਂ, ਫਰੀਦਕੋਟ, ਜੋ ਵੀ ਲਿਖਣਾ ਪਿੰਡ ਅਤੇ ਕੀ ਕਹਿੰਦੇ ਜੋ ਵੀ ਪਿੰਡ ਸੌਖਾ ਜਿਹਾ ਉਹਦੇ ਯਾਦ ਆਉਂਦਾ, ਜ਼ਿਲ੍ਹਾ ਸੌਖਾ ਜਿਹਾ ਯਾਦ ਆਉਂਦਾ ਲਿਖ ਦਿਓ। ਵਿਖੇ ਮਨਾਉਣ ਜਾ ਰਹੇ ਹਾਂ, ਆਪ ਜੀ ਨੂੰ ਅਸੀਂ ਇਸ ਦਿਨ ਸ਼ਾਮੀ 4 ਵਜੇ ਸਮੇਤ ਪਰਿਵਾਰ ਦੇ ਪਹੁੰਚਣ ਦੀ ਬੇਨਤੀ ਕਰਦੇ ਹਾਂ। ਸਿੱਧਾ ਕੰਮ ਯਾਰ, ਫੋਨ ਕਰੋ, ਫੋਨ ਕਾਹਦੇ ਲਈ ਰੱਖੇ ਆ, ਨੋਟ ਸਾਡੇ ਲਈ ਤੁਹਾਡੇ ਦਰਸ਼ਨ ਉਪਾਰ ਹੋਣਗੇ, ਹੋਰ ਕਿਸੇ ਤਰ੍ਹਾਂ ਦਾ ਤੋਹਫ਼ਾ ਲਿਆਉਣ ਦੀ ਖੇਚਲ ਨਾ ਕਰਨਾ, ਠੀਕ ਹੈ। ਸੋ ਇਹ ਕਹਿਣ ਦੀਆਂ ਗੱਲਾਂ ਹੁਣ ਕਰਦੇ ਜੀ ਨੈਕਸਟ। ਅਤੇ ਨੈਕਸਟ ਆਜੂਗਾ ਜੀ ਆਪਣਾ 150 ਸ਼ਬਦਾਂ ਦੇ ਵਿੱਚ ਪੈਰਾ ਰਚਨਾ ਕਰਨਾ। ਮੈਂ ਤੁਹਾਨੂੰ ਬਸ ਕਹੂੰਗਾ ਸ਼ੁਰੂ ਦੇ ਪਹਿਲੇ 5 ਯਾਦ ਕਰ ਲਓ, ਇਹਨਾਂ 'ਚੋਂ 1 ਜਾਂ 2 ਆਉਣਗੇ ਪਹਿਲੇ 5 'ਚੋਂ, ਠੀਕ ਹੈ। ਸੋ ਜਿਵੇਂ ਭੀੜ ਆ, ਇਹ ਪਹਿਲੇ 5 'ਚੋਂ ਆਇਆ ਹੋਇਆ, ਚੰਗੀ ਬੋਲ ਚਾਲ ਆ, ਇਹ ਪਤਾ ਨਹੀਂ ਅੱਗੇ ਪਿੱਛੋਂ ਆਇਆ ਹੋਇਆ ਵਾ, ਅਤੇ ਮੀਡੀਆ ਇਹ ਆਪਾਂ ਨੂੰ ਹੈ ਨੀਗਾ, ਠੀਕ ਹੈ। ਸੋ ਇਹ ਤੁਸੀਂ ਚੈੱਕਆਊਟ ਕਰ ਲਿਓ। ਅਤੇ ਹੁਣ ਕਰਦੇ ਹਾਂ ਜੀ ਨੈਕਸਟ। ਨੈਕਸਟ ਹੈਗਾ ਜੀ ਕਿਸੇ 3 ਮੁਹਾਵਰਿਆਂ ਨੂੰ ਇਸ ਤਰ੍ਹਾਂ ਵਰਤੋ ਕੇ ਉਹਨਾਂ ਦੇ ਅਰਥ ਸਪੱਸ਼ਟ ਹੋ ਜਾਣ, ਠੀਕ ਹੈ। ਅੱਕੀ ਪਲਾਹੀ ਹੱਥ ਮਾਰਨਾ। ਸੋ ਨਿਰਾਸ਼ਾ, ਠੀਕ ਹੈ, ਜਿਵੇਂ ਤੁਸੀਂ ਕਹਿ ਸਕਦੇ ਹੋ ਚੰਦਰ ਵਾਲੀ, ਮੈਂ ਗਲਤ ਬੋਲੀ ਜਾਂਦਾ ਵਾਂ। ਸੋ ਇੱਕ ਮੈਂ ਦੱਸ ਦਿੰਦਾ ਤੁਹਾਨੂੰ ਕੋਈ, ਸੋ ਗੁਰਮੀਤ ਸਾਰਾ ਸਾਲ ਪੜ੍ਹਿਆ ਨਹੀਂ ਤਾਂ ਜਦ ਪ੍ਰੀਖਿਆ ਆਈ ਤਾਂ ਅੱਖੀ ਪਲਾਹੀ ਹੱਥ ਮਾਰਨ ਲੱਗ ਗਿਆ, ਇਹੀ ਕਹਿ ਰਿਹਾ ਸੀ ਮੈਂ ਵੀ। ਸੋ ਨੈਕਸਟ ਹੈਗਾ ਜੀ ਹਵਾ ਦੇ ਘੋੜੇ ਸਵਾਰ ਹੋਣਾ। ਸੋ ਦੇਖਦੇ ਹਾਂ, ਹੈਂਕੜ ਵਿੱਚ ਰਹਿਣਾ, ਮਤਲਬ ਹਵਾ 'ਚ ਹੀ ਰਹਿਣਾ, ਜਿਵੇਂ ਹਵਾ 'ਚ ਨਹੀਂ ਰਹਿੰਦੇ ਕਈ ਬੰਦੇ। ਸੋ ਉਹਨਾਂ ਲਈ ਆ, ਪੁਲਿਸ ਅਫਸਰ ਦਾ ਪੁੱਤ ਹੋਣ ਕਾਰਨ ਹਮੇਸ਼ਾ ਹਵਾ ਦੇ ਘੋੜੇ ਸਵਾਰ ਨਾ ਹੋਇਆ ਕਰ, ਹੈਲਮਟ ਪਾ ਕੇ ਸਕੂਟਰ ਚਲਾਇਆ ਕਰ, ਠੀਕ ਹੈ। ਬਸ ਇੰਨਾ ਕੁ ਲਿਖ ਸਕਦੇ ਹੋ। ਨੈਕਸਟ ਹੈਗਾ ਜਸ ਦਾ ਟੀਕਾ ਲਾਉਣਾ। ਬਾਬਿਓ ਹੈ ਹੀ ਨਹੀਂ ਆਪਾਂ ਨੂੰ ਜਸ ਦਾ ਟੀਕਾ ਲਵਾਉਣਾ, ਕਿਉਂਕਿ ਆਪਾਂ ਨੂੰ ਆਉਣੇ 40, ਇਹ ਦੱਸੀ ਜਾਂਦੇ 60 ਤੋਂ ਪਾਰ ਵਾਲੇ, ਬਟ ਇਹ ਨਹੀਂ ਆਉਣਾ, ਠੀਕ ਹੈ। ਨੈਕਸਟ ਹੈਗਾ ਗੱਚ ਭਰ ਆਉਣਾ, ਠੀਕ ਹੈ। ਗੱਚ ਭਰ ਆਉਣਾ ਮੈਂ ਦੱਸਦਾ ਇਹ ਹੈਗਾ ਕਿ ਨਹੀਂ, ਕੀ ਆ ਇਹਦਾ ਦਿਲ ਭਰ ਆਉਣਾ, ਸਿੱਧਾ ਲਿਖ ਦਿਉ ਦਿਲ ਭਰ ਆਉਣਾ। ਗੱਚ ਭਰਨਾ ਕੀ ਆ ਯਾਰ, ਠੀਕ ਹੈ, ਦਿਲ ਭਰ ਆਉਣਾ ਮੇਰਾ, ਕੀ ਕਹਿੰਦਾ ਇਮੋਸ਼ਨਲ ਸਟੋਰੀ ਦੇਖ ਕੇ, ਮਤਲਬ ਰੋਣ ਵਾਲੀ ਸਟੋਰੀ ਦੇਖ ਕੇ ਮੇਰਾ ਗੱਚ ਭਰ ਹੋਇਆ, ਠੀਕ ਹੈ। ਸੋ ਐਵੇਂ ਲਿਖ ਸਕਦੇ ਹੋ। ਨੈਕਸਟ ਆ ਜਾਂਦਾ ਜੀ ਇਮੋਸ਼ਨਲ ਨਾਲ ਲਿਖ ਦਿਓ, ਕੋਈ ਹੋਰ ਕੁਛ ਲਿਖ ਦਿਓ, ਹੀਰ ਰਾਂਝੇ ਦੀ ਕਹਾਣੀ ਪੜ੍ਹ ਕੇ ਮੈਨੂੰ ਮੇਰਾ ਗੱਚ ਭਰ ਆਇਆ, ਠੀਕ ਹੈ। ਤਿਲ ਧਰਨ ਨੂੰ ਥਾਂ ਨਾ ਹੋਣੀ, ਠੀਕ ਹੈ। ਸੋ ਇਹ ਵੀ ਨਹੀਂ ਆਪਾਂ ਨੂੰ ਆਉਣਾ ਵਾ। ਸੋ ਮੈਂ ਤੁਹਾਨੂੰ ਹੁਣ ਮੇਨ ਪੁਆਇੰਟ ਦੱਸ ਦਿੰਦਾ ਵਾਂ। ਸ਼ੁਰੂ ਦੇ 20 ਤਾਂ ਪੱਕੇ ਯਾਦ ਕਰੋ, ਬਹੁਤ ਉਹ ਨੇ ਇੰਪੋਰਟੈਂਟ, ਠੀਕ ਹੈ। ਜਿਹੜੇ ਲਾਸਟ ਦੇ 20 ਰਹਿ ਗਏ ਆ, ਠੀਕ ਹੈ, ਉਹਨਾਂ 'ਚੋਂ ਮੇਨ ਯਾਦ ਕਰ ਲਓ, ਜਿਹੜੇ ਸੌਖੇ ਲੱਗਦੇ ਆ, ਠੀਕ ਹੈ। ਅਤੇ ਬਾਕੀ ਆਉਣੇ ਤਾਂ ਕੀ ਕਹਿੰਦੇ ਆਪਾਂ ਨੂੰ 2-3 ਹੀ ਨੇ, ਠੀਕ ਹੈ। ਸੋ ਹੁਣ ਕਰਦੇ ਹਾਂ ਜੀ ਖਤਮ ਵੀਡੀਓ।
ਤੇ ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ ਕਰ ਦਿਓ। ਪਹਿਲਾ ਪੇਪਰ ਚੰਗੀ ਤਰ੍ਹਾਂ ਰੱਟ ਲਿਓ, ਦੂਸਰਾ ਵੀ ਜਿਹੜਾ ਮੈਂ ਦੱਸਿਆ ਚੰਗੀ ਤਰ੍ਹਾਂ ਰੱਟ ਲਿਓ, ਬਸ ਜੋ ਮੈਂ ਨਹੀਂ ਕਿਹਾ ਨਾ ਉਹ ਨਾ ਰੱਟਿਓ।